सत श्री अकाल जी, आप सब जी का स्वागत है थोड़े अपने YouTube चैनल पॉजिटिव वाइब पंजाब के उत्ते। अज बेहद एक खास क्लास लैके थोड़े सामने हाजिर हुए हाँ, जिदी काफ़ी देर तो डिमांड सी, तो इस क्लास में आप रिकॉर्ड कर जा रहे हैं। मैं लगता भी रात के लगभग 1 बजे होया है। एक कहावत याद आ गई है, कहते दुनिया वास्ते कहावत की है, कहते भी रात में दो ही बंदे जागते हैं, जां फिर आशिक ते जां फिर चोर। ठीक है, पर इतने आप कहावत चेंज करती है भाई, तीन तरह के लोग जागते हैं। आशिक चोर तो जागते जागते हैं, तीजे जिहड़े मेहनती लोग होंगे है जां अपने अर्गे बेरोजगार। तो रात नूं मतलब कहते होंगे सियाने, कहते भी भगती का जो सही समा होंगे वो भी रात को ही होंगे, जो तो सारे जीव जंतु बनस्पति सौ रही होंगी है। तो बहुत मतलब बंदे की कंसंट्रेशन लगती है किसी चीज़ को करने वास्ते। तो गल करते हैं जब जी क्लास हैगी है, ये किताबों चो नहीं मिलती आपको, अक्सर बच्चे परेशान हो जाते हैं, बहुत मैं मैसेज भी करते हैं। तो ये क्लास में आप ध्यान पढ़ना है, पर इस क्लास में पढ़ने तो पहला आप पढ़ना है, इस क्लास में पढ़ने तो पहला आप धातु बारे जानकारी होनी चाहिए है, भी मूल धातु की होंगे, रचित धातु की होंगे, संयुक्त धातु की होंगे, प्रेरणात्मक धातु की होंगे, तो वो आप पढ़ चुके हैं। टॉपिक बहुत महत्वपूर्ण है बेटे, किसी किताब च नहीं मिलेगा, पहली गल तो मिलता नहीं, जो मिल जूगा तो थोड़ा समझ नहीं आना, बट एग्जाम के बीच एक अद्धा क्वेश्चन पक्का फस जाता है। तो जी अज वाले टॉपिक करन जा रहे हैं आप, ये अज तो पहले तुम नहीं पढ़े होंगे, मैं थोड़ा पहला कहा कि 90% बच्चों ने नहीं पढ़े होने। तो स्टार्ट करते राजे, अज आप पढ़ना जी कारदंतक, तो उस तो पहला आप पढ़ा जी धातु। तो धातु तो कारदंतक होंगे की है, गलों बरीकी ना समझना है। धातु आप अज तो पहला भी पढ़ चुके, जो आप मैं किरिया कराई थी, थोड़ा मैं मूल धातु करवाया जो किरिया करवाई थी, थोड़ा मैं मूल धातु करवाया। धातु होंगे रूट, यानी कि जितों कोई शब्द उत्पन्न होंगे, जो धातु होंगे वो ऐ कह मतलब कि जो धातु होंगे एक रूट वर्ड होंगे जिसे तो अगे की बनती हैं क्रियावां बनदियां ने। ठीक है, क्रियावां बनदियां ने, जिवें आपां कहते हैं ना जा तो जाना, जावेगा, जांदा है, मतलब ये वक्रे वक्रे रूप आपां नूं नजर आउंदे है। जिवें दा तो की आ जांदा, जिवें दा तो दिंदा देवेगा, दिंदा देवेगा, दे रहा है, जिवें ये वक्रे वक्रे रूप निकलणगे। तां पहला आपां की समझे, जो धातु हैगा बेटा वो एक रूट है। ठीक है, रूट है। तो जिवें आपां क्रियावां बारे पढ़ चुके हैं, क्रिया के वक्रे वक्रे रूप आउंदे, जिवें कि जाना, जावेगा, जांदा आदि। क्रिया का मूल जिथों शुरू होंदा राजे, क्रिया जिथों बनती है उन्होंने कह देंदे धातु, ते जिहड़ा अगला रूप बन जांदा उन्होंने कह देंदे क्रिया। हुण बच्चे की करदे पेपर दे विच, धातु नूं क्रिया लगाए आउंदे आ, क्रिया नूं धातु कही जांदे आ। तां धातु इक मूल रूट मूल शब्द होगा जिथों क्रिया निकल के आउंदी है। ठीक है, गल समझ आ गई। धातु की है एक मूल शब्द है, रूट शब्द है, जिसों क्रिया निकलती है, यानी कि जिसके अगे वक्रे वक्रे रूप बनते हैं। हुण जिवें मान लो मैं कह देवां जा, जा एक की है रूट है, धातु है, जा तो जाना, जावेगा, जांदा है, ये सारे शब्द बन गए। खा तो खावेगा, खांदा है, खा रहा है, पढ़ तो पढ़ना, पढ़ाएगा। ठीक है, ये सारे शब्द इस तो अगे बनगे। तो क्रिया हमेशा मूल तो निकलती होंगी है, रूट तो निकलती होंगी है। तो क्लीयर है जी, जो हम इतने एक दा शब्द दिता, दा की एक धातु है, दा तो की दाता दान, दिंदा, देना, दानी, देवेगा, ये सारे शब्द की है, दिंदा आदि जो शब्द है इतों बने हैं। तो धातु समझ आ गया, धातु होंगे की है। हुण जो धातु होंगे फरदर, धातु भी दो तरह का हो सकता है, एक तो मूल धातु, एक होंगे रचित धातु। मूल धातु, मूल धातु जो होंगे वो अपने आप चो 100% पूरा होंगे, यानी कि वह किसी होर के सहारे नहीं बनया होंगे, वह कला अपने आप के पूरा होंगे। जिवें अपने सिद्धू मूसेवाले साहब सीगे, वो अपने आप से पूरे सीगे। ठीक है, उन्होंने किसी जरूरत नहीं सी, वो बंदा अपने आप से पूरा सीगा। तो बस एग्जाम्पल तौर पर समझ लो, तो मूल धातु जिहड़ा होर शब्द तो ना बनया होवे तो उसकी उत्पत्ति अपने आप के विचों ही हुई होगी, उन्होंने मूल धातु कहिंदे आ। जिवें मैं हुणे दस्सिया सानूं, सुन, पढ़, लिख, गा, गिण, ये सारे किने मूल धातु ने। ठीक है, इन्हां दी उत्पत्ति किसी होर तो नहीं होगी। क्लीयर। हुण सैकेंड आ गया अपने कोल रचित धातु, नाम तो क्लीयर है, रचित दा मतलब हुंदा रचना करनी। हुण जदों मूल धातु की वरतों करके आपां कोई होर उस तो अगले रूप दे विच कोई धातु बना लाँगे, उन्होंने कह देंगे जी आपां रचित धातु कह देंगे। जिवें कि ठीक है जी, सुन तो सुना, पढ़ तो पढ़ा, लिख तो लिखा, गिन तो गिना, कर तो करा, ये जिहड़े शब्द बनाए आपां, ये रूट वर्ड की वरतों करके आपां एक नवें शब्द बना लए, उन्होंने कह देंगे जी रचित धातु कह देंगे। जिहड़ा रचित धातु हुंदा हमेशा कोई ना कोई जोड़ तोड़ लगाया जाता है, यानी कि जिहड़ा मूल रूट हुंदा, जां तो उहदे अगे कोई शब्द लगाता, पिछे कोई शब्द लगाता, यानी कि उत्थों की आप एक वक्रे ढंग नाल की करते हैं शब्द की रचना करते हैं। तो इसे आधार पर जो धातु हैगा, तो रचित धातु जां कह लो जां वैसे धातु कह लो, धातु नूं आपां होर अगे किस्मां दे विच वंडदे हां। वो किहड़ियां किहड़ियां किस्मां ने बेटा? पहली किस्म हैगी है नाम धातु, जिहनूं अक्सर आम तौर पर नाव धातु भी कह दिंदे है।
नाव धातु मतलब जो किसी नाव की या नाम की मदद के नाल जो धातु बनता उन्होंने कह देंगे जी नाम धातु, जिमें कि कम तो कमाना। ठीक है, कम की है कि नाव धातु है, इतों कमाना शब्द की बन गया, अगे उत्पन्न हो गया है ना। एक होंगे नकल धातु, नकल का मतलब की है नकली डुप्लीकेट, जिमें वे वे एक्ट्रेस होंगे उन्होंने एक्टर होंगे एक्ट्रेस होंगे ने उन्होंने अगे डुप्लीकेट होंगे, देखने तो उन्होंने अर्गे लगते हैं पर वो एक्चुअल होंगे तो नकली है। उवें जिहड़े नकल धातु होंगे देखने तो ऐ लगते जिवें धातु होंगे पर वो धातु ना होंदे होया भी, ठीक है, मतलब धातु ना होंदे होया भी धातु वर्गे लगते हैं, बट वो एक्चुअल दे धातु नहीं होंगे गे। हुण जिवें तुहानूं मैं दसदा इहदी एग्जाम्पल दसदा, हुण जिवें लिख तो लिखा एक नकली धातु है, जिवें हुण मैं इत्थे कह दवां लिखा, तुहानूं देखण नूं ऐ लगेगा भी मूल धातु है पर यह की है लिख तो निकलिया, क्योंकि इहदा रूट की है, इहदा रूट शब्द की हैगा लिख, लिख तो लिखा बनिया तां लिखा की हो गया एक नकली धातु हो गया, एक की एक नकली धातु है क्योंकि कितने ना कितने किस तो बन के आया हो। तो हुण जे आपां इहनूं अगे लिखना होवे हुण लिख तो की बनूगा जी, लिखना बनूगा, पर लिखा तो लिखना नहीं बन सकता, लिखा तो लिखवाना लिखाउना बनूगा। तो कहने का मतलब इतों पता लग गया भी ये नकली धातु सीगा। क्लीयर हो गई गल? कहिंदा जो शब्द धातु ना होंदे हुए अपने आप नूं धातु दे वांग दर्शाउंदे उहनूं कह दिंदे जी नकली धातु, जिवें लिख तो लिखा एक नकली धातु है, जिवें आप किरिया ते प्रभाव पाऊगा, हुण किरिया लिख तो तां लिखना बनदी है किरिया, पर लिखा तो की बनूगी लिखाउना बनूगी। ठीक है जी, तो क्लीयर है बेटे? तो यह हैगा जी नकल धातु तुहाडा। एक हुंदा जी संयुक्त धातु, हुण संयुक्त धातु जिहड़ा दो धातुआं तों बनिया होगा, ठीक है जी, तो उहदे विच मिश्रण होगा, तां जाने कि आपां जोड़ दिंदे हां दो शब्दां नूं जोड़ के एक नवां शब्द उत्पन्न कर दिंदे हां, जां दो धातुआं नूं जोड़ के एक नवां धातु बना दिंदे हां, जिवें लिख तों लिखिया कर, गा तों गाया कर, पढ़ तों पढ़िया कर, खा तों खाया कर, ये सारे की बन गए तुहाडे संयुक्त धातु बन गए। तो लास्ट हैगा जी प्रेरणार्थक धातु, वैसे आपां प्रेरणार्थक क्रिया पढ़ी सीगी, प्रेरणार्थक धातु की हुंदा जदों करता खुद काम ना करके प्रेरणा दे के किसी तो कम करवाउंदा है, जिवें थोनू मैं एग्जाम्पल करवाई सी, मास्टर जी ने स्कूल दी बच्चों तो स्कूल की सफाई करवाई तो वह खुद नहीं सफाई करके उन्होंने प्रेरणा दे के बच्चों तो स्कूल की सफाई करवाई, तो उवें जिवें करवाया शब्द बनाया पढ़ाया लिखवाया, ये जो सारे शब्द है बेटे प्रेरणार्थक धातु ने। तो आप हम पढ़िया की है फिलहाल की घड़ी, आप जस्ट इन्ना क पढ़िया है धातु हुंदा एक रूट वर्ड हुंदा, उस तों अगे की बनदियां ने जिहड़े जिहड़े रूप सामने आउंदे उह क्रिया दे रूप हुंदे है। तां धातु जिवें मूल धातु हुंदा एक रचित धातु हुंदा, हुण रचित धातु भी अगे फरदर की है जी नाम धातु, नकल धातु, संयुक्त धातु, प्रेरणात्मक धातु। तां इह सीगा जी सिंपल धातु की गल कीती है। हुण आपां गल करनी है जी कारदंतक, जिहनूं आपां पार्टिसिपल कह दिंदे हां अंग्रेजी दे विच। कारदंतक की हुंदा? कारदंतक जिहड़े हुंदे ने धातु शब्द तों ही बनदे है ते अपने आप नूं प्रटेंड करदे किरिया वांगू, ਕਿਰਿਆ ਵਰਗੇ ਲੱਗਦੇ ਆ ਪਰ ਉਹ ਕਿਰਿਆ ਨਹੀਂ ਹੁੰਦੇ ਗੇ। ਕਿਉਂ ਨਹੀਂ ਕਿਰਿਆ ਹੁੰਦੇ? ਕਿਉਂਕਿ ਜਿਹੜੀ ਕਿਰਿਆ ਹੁੰਦੀ ਹੈ ਬੇਟਾ, ਜਿਹੜੀ ਕਿਰਿਆ ਹੁੰਦੀ ਹੈ ਬੇਟਾ ਹਮੇਸ਼ਾ ਉਹ ਆਪਣੇ ਨਾਲ ਕੀ ਦੱਸਦੀ ਹੈ? ਕੰਮ ਦਾ ਕਾਲ ਸਹਿਤ ਵਰਣਨ ਕਰਦੀ ਹੈ, ਕੰਮ ਦਾ ਕਾਲ ਸਹਿਤ ਬੋਧ ਕਰਾਉਂਦੀ ਹੈ ਵੀ ਕੰਮ ਕਦੋਂ ਹੋ ਰਿਹਾ, ਵਰਤਮਾਨ 'ਚ ਹੋ ਰਿਹਾ, ਭੂਤਕਾਲ 'ਚ ਹੋ ਰਿਹਾ ਜਾਂ ਅੱਗੇ ਫਿਊਚਰ 'ਚ ਹੋਵੇਗਾ। ਬਟ ਜਿਹੜੇ ਕਾਰਦੰਤਕ ਹੁੰਦੇ ਆ ਉਹ ਸਮੇਂ ਦਾ ਗਿਆਨ ਨਹੀਂ ਕਰਾਉਂਦੇ, ਠੀਕ ਹੈ, ਲੱਗਦੇ ਬਿਲਕੁਲ ਕਿਰਿਆ ਵਰਗੇ ਹੀ ਹੈ ਪਰ ਸਮੇਂ ਦਾ ਗਿਆਨ ਨਾ ਕਰਵਾਉਣ ਕਰਕੇ ਹੀ ਉਹ ਕੀ ਮੰਨ ਜਾਂਦੇ ਆ? ਕਾਰਦੰਤਕ ਬਣ ਜਾਂਦੇ ਆ, ਕਿਰਿਆ ਦੇ ਅੰਤ ਨੂੰ ਕਹਿ ਦਿੰਦੇ ਆ ਜੀ ਕਾਰਦੰਤਕ। ਹੁਣ ਜਿਵੇਂ ਮੰਨ ਲਓ ਖਾਣਾ ਪੀਣਾ ਹੱਸਣਾ ਖੇਡਣਾ ਆਦਿ, ਠੀਕ ਹੈ, ਇਹ ਸਾਰੇ ਕੀ ਨੇ? ਤੁਹਾਡੇ ਕਾਰਦੰਤਕ ਨੇ। ਹੁਣ ਤੁਸੀਂ ਕਹੋਗੇ ਸਰ ਜੀ ਇਹ ਕਿਸ ਤਰ੍ਹਾਂ ਕਾਰਦੰਤਕ ਹੋ ਗਏ? ਤੁਹਾਨੂੰ ਸਾਰੀਆਂ ਐਗਜ਼ਾਮਪਲਾਂ ਕਰਵਾਉਣਾ, ਮੈਂ ਫਿਰ ਵੀ ਸਮਝ ਨਹੀਂ ਆਊਗਾ ਤੁਹਾਨੂੰ ਈਜ਼ੀਲੀ, ਮਤਲਬ ਜਦੋਂ ਮੈਂ ਦੋ ਤਿੰਨ ਐਗਜ਼ਾਮਪਲਾਂ ਕਰਵਾ ਦੂੰਗਾ ਸਮਝ ਆ ਜਾਊਗਾ। ਤਾਂ ਪਹਿਲੀ ਗੱਲ ਸਮਝ ਆ ਗਈ ਹੈ ਵੀ ਕਿਰਿਆ ਵਰਗੇ ਹੀ ਹੁੰਦੇ ਆ, ਧਾਤੂਆਂ ਤੋਂ ਬਣਦੇ ਨੇ ਪਰ ਇਹ ਕਿਰਿਆ ਵਾਂਗੂ ਜਾਪਦੇ ਨੇ, ਪਰ ਕੰਮ ਦਾ ਸਮਾਂ ਨਾ ਦੱਸਣ ਕਰਕੇ ਕਿਰਿਆ ਨਹੀਂ ਹੁੰਦੇ ਗੇ, ਇਹ ਕੀ ਬਣ ਜਾਂਦੇ ਆ? ਕਾਰਦੰਤਕ ਬਣ ਜਾਂਦੇ ਆ। ਜਿਵੇਂ ਉਦਾਹਰਨ ਲੈਂਦੇ ਹਾਂ ਆਪਾਂ, ਕਹਿੰਦੇ ਜੀ ਦੁੱਧ ਪੀਣਾ ਬੜਾ ਚੰਗਾ ਹੁੰਦਾ ਹੈ, ਹੁਣ ਤੁਹਾਨੂੰ ਉੱਥੇ ਐਂ ਕਹਿ ਦੂਗਾ ਵੀ ਲਕੀਰਿਆ ਸ਼ਬਦ ਜਾਂ ਜਿਹੜਾ ਕਹਿ ਦੂਗਾ ਪੇਪਰ ਦੇ ਵਿੱਚ ਕਹਿ ਦੂਗਾ ਵੀ ਲਕੀਰਿਆ ਸ਼ਬਦ ਦੱਸੋ ਵੀ ਕਿਰਿਆ ਕਿ ਕਾਰਦੰਤਕ ਹੈ, ਉੱਥੇ ਐਂ ਕਹਿ ਦੂਗਾ ਜਿਹੜਾ ਲਕੀਰਿਆ ਸ਼ਬਦ ਹੈਗਾ ਹੈ ਉਹ ਕਿਰਿਆ ਹੈ ਜਾਂ ਕਾਰਦੰਤਕ ਹੈ। ਤਾਂ ਬੱਚੇ ਨਾ 90% ਜਿਨ੍ਹਾਂ ਨੇ ਪੜ੍ਹਿਆ ਹੀ ਨਹੀਂ ਹੁੰਦਾ, ਕਿਉਂਕਿ ਕਿਤਾਬਾਂ ਤੋਂ ਪੜ੍ਹਦੇ ਨੇ, ਮੈਂ ਕਹਿੰਦਾ ਨਾ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਹੁਣ ਗੁਰੂ ਬਿਨਾ ਮਤਲਬ ਕਿ ਟੀਚਰ, ਟੀਚਰ ਤੁਹਾਨੂੰ ਸਮਝਾ ਰਿਹਾ ਟੀਚਰ ਗੁਰੂ ਦੇ ਬਰਾਬਰ ਹੀ ਹੁੰਦਾ। ਤਾਂ ਹੁਣ ਇੱਥੇ ਜਿਹੜਾ ਸ਼ਬਦ ਹੈਗਾ ਪੀਣਾ, ਹੁਣ ਪੀਣਾ ਕਿਰਿਆ ਵੀ ਹੋ ਸਕਦੀ ਹੈ, ਦੇਖਣ ਨੂੰ ਬਿਲਕੁਲ ਕਿਰਿਆ ਲੱਗ ਰਿਹਾ, ਪਰ ਇੱਥੇ ਦੁੱਧ ਪੀਣਾ ਬੜਾ ਚੰਗਾ ਹੁੰਦਾ ਹੈ। ਹੁਣ ਭਾਈ ਦੁੱਧ ਪੀਣਾ ਚੰਗਾ ਹੁੰਦਾ, ਹੁਣ ਕੋਈ ਇੱਥੇ ਟਾਈਮ ਤਾਂ ਦੱਸ ਹੀ ਨਹੀਂ ਰਿਹਾ, ਦੁੱਧ ਜਦੋਂ ਮਰਜ਼ੀ ਪੀ ਲਓ ਚੰਗਾ ਹੀ ਹੁੰਦਾ, ਸਿਹਤ ਵਾਸਤੇ ਰਾਤ ਨੂੰ ਉੱਠ ਕੇ ਪੀ ਲਓ, ਕਲਾਸ ਲਾਉਣ ਤੋਂ ਬਾਅਦ ਪੀ ਲਓ, ਕਲਾਸ ਲਾਉਣ ਤੋਂ ਪਹਿਲਾਂ ਪੀ ਲਓ, ਜਦੋਂ ਮਰਜ਼ੀ ਪੀ ਲਓ ਭਾਈ ਚੰਗਾ ਹੀ ਹੁੰਦਾ ਹੈ। ਪਰ ਇੱਥੇ ਕਾਲ ਦਾ ਬੋਧ ਨਹੀਂ ਕਰਾ ਰਿਹਾ, ਸਮੇਂ ਦਾ ਗਿਆਨ ਨਹੀਂ ਕਰਵਾ ਰਿਹਾ, ਤਾਂ ਇੱਥੇ ਇਹ ਪੀਣਾ ਸ਼ਬਦ ਕੀ ਹੈ? ਕਿਰਿਆ ਨਹੀਂ ਹੈਗੀ, ਉਹ ਕੀ ਬਣ ਜਾਂਦਾ ਜੀ? ਕਾਰਦੰਤਕ ਬਣ ਜਾਂਦਾ। ਕਲੀਅਰ ਹੋ ਗਿਆ? ਤਾਂ ਕਹਿੰਦਾ ਜੀ ਵਾਕ ਦੇ ਵਿੱਚ ਜਿਹੜਾ ਪੀਣਾ ਸ਼ਬਦ ਹੈਗਾ ਬੇਟੇ ਉਹ ਧਾਤੂ ਤੋਂ ਬਣਿਆ। ਕਿਹੜੇ ਧਾਤੂ ਤੋਂ ਬਣਿਆ? ਪੀਣ, ਪੀਣ ਧਾਤੂ ਤੋਂ ਬਣਿਆ, ਠੀਕ ਹੈ ਜੀ, ਪੀਣ ਤੋਂ ਕੀ ਬਣ ਗਿਆ? ਪੀਣਾ ਬਣ ਗਿਆ। ਪਰੰਤੂ ਜਿਹੜਾ ਦੁੱਧ ਪੀਣਾ ਤੋਂ ਪੀਣ ਦੇ ਕਾਲ ਦੇ ਸਮੇਂ ਦਾ ਪਤਾ ਨਹੀਂ ਲੱਗਦਾ ਸਿਰ ਕਿ ਇਹ ਕਿਰਿਆ ਨਹੀਂ ਹੈਗੀ, ਇਹ ਕੀ ਹੈ ਜੀ? ਕਾਰਦੰਤਕ। ਪਹਿਲੀ ਐਗਜ਼ਾਮਪਲ ਕਲੀਅਰ ਹੋ ਗਈ? ਕੋਈ ਗੱਲ ਨਹੀਂ, ਮੈਂ ਇੱਕ ਦੋ ਐਗਜ਼ਾਮਪਲਾਂ ਹੋਰ ਕਰਵਾ ਦਿੰਦਾ। ਇੱਕ ਐਗਜ਼ਾਮਪਲ ਹੈਗੀ ਹੈ, ਕਹਿੰਦਾ ਜੀ ਸੈਰ ਕਰਨਾ ਚੰਗਾ ਹੈ। ਹੁਣ ਸੈਰ ਕਰਨਾ
ਹੁਣ ਕਰਨਾ ਸ਼ਬਦ ਕੀ ਹੈ, ਇਹ ਵੀ ਕਿਰਿਆ ਹੋ ਸਕਦੀ ਹੈ, ਬਟ ਇੱਥੇ ਸਮੇਂ ਦਾ ਗਿਆਨ ਨਹੀਂ ਕਰਵਾ ਰਿਹਾ, ਤਾਂ ਕੀ ਬਣ ਗਿਆ ਜੀ, ਕਾਰਦੰਤਕ ਬਣ ਗਿਆ। ਕਲੀਅਰ ਹੋ ਗਿਆ? ਜੇ ਹਜੇ ਵੀ ਕਲੀਅਰ ਨਹੀਂ ਹੋਇਆ, ਚਲੋ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ, ਇੱਕ ਐਗਜ਼ਾਮਪਲ ਦੱਸਦਾ, ਤੁਸੀਂ ਆਪਣੇ ਆਪ ਦੱਸਿਓ ਵੀ ਇਹ ਕਾਰਦੰਤਕ ਤੇ ਇਹਦੇ ਵਿੱਚ ਜਿਹੜਾ ਮੈਂ ਸ਼ਬਦ ਲਕੀਰੂੰਗਾ ਉਹ ਕਾਰਦੰਤਕ ਕਿ ਕਿਰਿਆ ਹੈ। ਠੀਕ ਹੈ ਜੀ, ਦੇਖੋ ਤੁਹਾਨੂੰ ਮੈਂ ਦੱਸ ਦਿੰਦਾ, ਕੁਐਸਚਨ ਆਜੂਗਾ ਜੀ, ਹੇਠ ਲਿਖੇ ਪ੍ਰਸ਼ਨ ਆਜੂਗਾ ਤੁਹਾਨੂੰ ਪੇਪਰ ਦੇ ਵਿੱਚ, ਇਸ ਤਰ੍ਹਾਂ ਪ੍ਰਸ਼ਨ ਆਜੂਗਾ, ਹੇਠ ਲਿਖੇ ਲਕੀਰੇ ਸ਼ਬਦ ਦੀ ਪਹਿਚਾਣ ਕਰੋ। ਪਹਿਚਾਣ ਤੁਸੀਂ ਕੀ ਕਰਨੀ ਹੈ ਵੀ ਕਿਰਿਆ ਹੈ ਜਾਂ ਕਾਰਦੰਤਕ। ਮੰਨ ਲਓ ਮੈਂ ਦੋ ਹੀ ਆਪਸ਼ਨਾਂ ਦਿੰਦਾ ਤੁਹਾਨੂੰ, ਪੇਪਰ 'ਚ ਤਾਂ ਆਪਸ਼ਨਾਂ ਹੋਰ ਵੀ ਦਿੱਤੀਆਂ ਹੋਣਗੀਆਂ, ਪਰ ਮੈਂ ਤੁਹਾਨੂੰ ਦੋ ਦਿੰਦਾ। ਮੰਨ ਲਓ ਪਹਿਲਾ ਵਾਕ ਲਿਖਿਆ ਮੈਂ, ਪਹਿਲਾ ਪ੍ਰਸ਼ਨ ਲਿਖ ਲੈਣਾ, ਮੰਨ ਲਓ ਮੈਂ ਇੱਥੇ ਲਿਖਤਾ ਸ਼ੇਰ ਗਰਜਦਾ ਹੈ, ਠੀਕ ਹੈ ਜੀ। ਸੈਕਿੰਡ ਮੈਂ ਲਿਖਿਆ ਕੁੱਤਾ ਭੌਂਕਦਾ ਹੈ। ਤੀਜਾ ਮੈਂ ਵਾਕ ਲਿਖ ਰਿਹਾ ਇੱਥੇ ਸ਼ੇਰ ਗਰਜਦਾ ਜੰਗਲ ਵੱਲ ਭੱਜ ਗਿਆ, ਠੀਕ ਹੈ ਜੀ। ਚੌਥਾ ਕੁੱਤਾ ਭੌਂਕਦਾ ਨੱਸ ਗਿਆ, ਜੋ ਮਰਜ਼ੀ ਲਿਖ ਲਓ, ਠੀਕ ਹੈ ਜੀ। ਹੁਣ ਦੇਖੋ, ਹੁਣ ਮੈਂ ਇੱਥੇ ਜਿਹੜਾ ਗਰਜਦਾ ਸ਼ਬਦ ਹੈਗਾ ਮੈਂ ਲਕੀਰ ਦਿੰਦਾ ਇਹਨੂੰ, ਠੀਕ ਹੈ ਜੀ, ਭੌਂਕਦੇ ਸ਼ਬਦ ਨੂੰ ਵੀ, ਇਹ ਗਰਜਦਾ ਗਰਜਦਾ ਤੇ ਭੌਂਕਦਾ ਭੌਂਕਦਾ। ਹੁਣ ਮੈਂ ਥੋੜ੍ਹਾ ਜਿਹਾ ਕਲਰ ਚੇਂਜ ਕਰ ਲਵਾਂ, ਤੁਹਾਨੂੰ ਸਮਝ ਆ ਜਾਵੇ ਪ੍ਰੋਪਰਲੀ, ਕਿਉਂਕਿ ਇਹ ਚੀਜ਼ਾਂ ਤੁਹਾਨੂੰ ਤੰਗ ਕਰਨਗੀਆਂ, ਤਾਂ ਮੈਂ ਆਰਾਮ ਨਾਲ ਕਰਵਾ ਰਿਹਾ। ਹੁਣ ਜਿਹੜਾ ਇੱਥੇ ਗਰਜਦਾ ਸ਼ਬਦ ਹੈਗਾ ਬੇਟੇ, ਦੱਸੋ ਮੈਨੂੰ ਕਿਰਿਆ ਕਿ ਕੀ ਹੈ, ਤਾਂ ਇਹ ਮੈਂ ਆਂਸਰ ਲਾਊਂਗਾ ਜੀ ਕਿਰਿਆ। ਕਿਉਂ ਲਗਾਊਂਗਾ? ਕਿਉਂਕਿ ਇੱਥੇ ਜਿਹੜਾ ਹੈ ਸ਼ਬਦ ਹੈ ਇੱਕ ਸਹਾਇਕ ਕਿਰਿਆ ਦਾ ਕੰਮ ਕਰ ਰਿਹਾ, ਤਾਂ ਗਰਜਦਾ ਹੈ ਤਾਂ ਗਰਜ ਰਿਹਾ ਤਾਂ ਵਰਤਮਾਨ ਦੀ ਗੱਲ ਹੋ ਰਹੀ ਹੈ, ਤਾਂ ਇੱਥੇ ਇਹ ਕੀ ਹੈ ਜੀ, ਇਹ ਕੀ ਬਣ ਗਿਆ ਤੁਹਾਡਾ, ਕਿਰਿਆ ਬਣ ਗਿਆ। ਹੁਣ ਇੱਥੇ ਭੌਂਕਦਾ ਹੈ, ਇਹ ਵੀ ਕਿਰਿਆ ਹੈ, ਠੀਕ ਹੈ ਜੀ, ਭੌਂਕਦਾ ਹੈ ਇਹ ਵੀ ਕਿਰਿਆ ਹੈ। ਪਰ ਹੁਣ ਜੇ ਇੱਥੇ ਆਪਾਂ ਗੱਲ ਕਰੀਏ ਗਰਜਦਾ ਗਰਜਦਾ, ਇਹ ਹੁਣ ਜਿਹੜਾ ਗਰਜਦਾ ਗਰਜਦਾ ਹੈਗਾ ਬੇਟਾ, ਇਹ ਕਿਰਿਆ ਨਹੀਂ ਹੈਗੀ, ਇਹ ਕੀ ਬਣ ਗਿਆ, ਕਾਰਦੰਤਕ, ਕਿਉਂਕਿ ਇਹ ਹੁਣ ਸਮੇਂ ਦਾ ਗਿਆਨ ਨਹੀਂ ਕਰਵਾ ਰਿਹਾ, ਆਪਾਂ ਨੂੰ ਬੋਧ ਨਹੀਂ ਕਰਵਾ ਰਿਹਾ, ਠੀਕ ਹੈ। ਹੁਣ ਕੁੱਤਾ ਭੌਂਕਦਾ ਭੌਂਕਦਾ, ਇਹ ਵੀ ਕੀ ਹੈ ਜੀ, ਸਮੇਂ ਦਾ ਗਿਆਨ ਨਹੀਂ ਕਰਵਾ ਰਿਹਾ, ਇਹ ਕੀ ਬਣ ਗਿਆ ਜੀ, ਕਾਰਦੰਤਕ ਬਣ ਗਿਆ। ਕਲੀਅਰ ਹੋਈ ਗੱਲ? ਠੀਕ ਹੈ, ਜਦੋਂ ਸਮੇਂ ਦਾ ਗਿਆਨ ਨਾ ਹੋਊਗਾ ਉਹ ਕਾਰਦੰਤਕ ਬਣ ਜਾਊਗਾ, ਉਹ ਕੀ ਬਣ ਜਾਊਗਾ, ਕਾਰਦੰਤਕ ਬਣ ਜਾਊਗਾ। ਤਾਂ ਇਸ ਤੋਂ ਇਲਾਵਾ ਇੱਕ ਨਾ, ਜਿਵੇਂ ਮੰਨ ਲਓ ਇੱਕ ਮੈਂ ਹੋਰ ਸ਼ਬਦ ਲਿਖਦਾ, ਜਿਵੇਂ ਮੰਨ ਲਓ ਇੱਕ ਪੇਪਰ ਦੇ ਵਿੱਚ ਆਇਆ ਸੀਗਾ ਉੜਦਾ ਜਹਾਜ਼ ਡਿੱਗ ਪਿਆ, ਤਾਂ ਇਹਨਾਂ ਨੇ ਪੁੱਛਿਆ ਸੀਗਾ ਜਿਹੜਾ ਉੜਦਾ ਸ਼ਬਦ ਹੈਗਾ ਇੱਥੇ ਕਿਰਿਆ ਕਿ ਕਾਰਦੰਤਕ ਹੈ, ਤੁਸੀਂ ਆਪਣੇ ਆਪ ਦੱਸੋ। ਤਾਂ ਇਹ ਕਾਰਦੰਤਕ ਹੈ ਕਿਉਂਕਿ ਉੜਦਾ ਜਹਾਜ਼ ਡਿੱਗ ਪਿਆ, ਹੁਣ ਕਦੋਂ ਡਿੱਗਿਆ ਬਾਈ, ਕੋਈ ਸਮੇਂ ਦਾ ਗਿਆਨ ਨਹੀਂ ਹੋ ਰਿਹਾ, ਤਾਂ ਇਹ ਕੀ ਬਣ ਗਿਆ ਤੁਹਾਡਾ, ਕਾਰਦੰਤਕ ਬਣ ਗਿਆ। ਤਾਂ ਆਈ ਹੋਪ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਕਾਰਦੰਤਕ ਹੁੰਦਾ ਕੀ ਹੈ। ਚਲੋ ਜੀ, ਨੈਕਸਟ ਆਪਾਂ ਚੱਲਦੇ ਆ ਜੀ। ਹੁਣ ਜਿਹੜਾ ਕਾਰਦੰਤਕ ਹੁੰਦਾ ਕਿ ਚਾਰ ਪ੍ਰਕਾਰ ਦਾ ਹੁੰਦਾ, ਠੀਕ ਹੈ ਜੀ, ਆਪਾਂ ਸਾਰੇ ਇਹ ਪੜ੍ਹਨੇ ਨੇ ਕਿਵੇਂ ਕਿਵੇਂ ਹੁੰਦਾ ਹੈ। ਪਹਿਲਾ ਹੁੰਦਾ ਜੀ ਭਾਵਾਰਥਕ ਕਾਰਦੰਤਕ, ਜਿਹਨੂੰ ਇਨਫਿਨਿਟਿਵ ਇਨਫਿਨਿਟਿਵ ਪਾਰਟਿਸਿਪਲ ਕਹਿ ਦਿੰਦੇ ਆ, ਚਲੋ ਅੰਗਰੇਜ਼ੀ ਦੇ ਮਾਰੋ ਮੱਥਾ, ਆਪਾਂ ਪੰਜਾਬੀ ਦੀ ਗੱਲ ਕਰਦੇ ਆ, ਭਾਵਾਰਥਕ ਕਾਰਦੰਤਕ। ਭਾਵਾਰਥਕ ਕਾਰਦੰਤਕ ਕੀ ਹੁੰਦਾ, ਜਦੋਂ ਕੋਈ ਮੂਲ ਸ਼ਬਦ ਹੁੰਦਾ ਜਿਹਨੂੰ ਆਪਾਂ ਧਾਤੂ ਕਹਿ ਦਿੰਦੇ ਹਾਂ, ਧਾਤੂ ਸ਼ਬਦ ਜਾਂ ਫਿਰ ਕੋਈ ਰਚਿਤ ਸ਼ਬਦ ਵੀ ਹੋਊਗਾ, ਧਾਤੂ ਵੀ ਹੋ ਸਕਦਾ, ਮੂਲ ਸ਼ਬਦ ਵੀ ਹੋ ਸਕਦਾ, ਰਚਿਤ ਸ਼ਬਦ ਵੀ ਹੋ ਸਕਦਾ, ਜੇ ਉਹਦੇ ਆਪਾਂ ਪਿੱਛੇ ਕੀ ਲਗਾ ਦਾਂਗੇ ਬੇਟਾ, ਜੇ ਉਹਦੇ ਪਿੱਛੇ ਆਪਾਂ ਨਾਣੇ ਨੂੰ ਕੰਨਾ ਜਾਂ ਨੰਨੇ ਨੂੰ ਕੰਨਾ, ਧਿਆਨ ਰੱਖਣਾ, ਨੰਨੇ ਨੂੰ ਕੰਨਾ ਜਾਂ ਨਾਣੇ ਨੂੰ ਕੰਨਾ ਲਗਾ ਦਾਂਗੇ ਤਾਂ ਜਿਹੜੇ ਨਵੇਂ ਸ਼ਬਦ ਬਣਦੇ ਆ ਰਾਜੇ, ਉਹ ਭਾਵਾਰਥਕ ਕਾਰਦੰਤਕ ਹੁੰਦੇ ਆ। ਜਿਵੇਂ ਪੜ੍ਹ ਤੋਂ ਕੀ ਬਣਾ ਲਿਆ ਆਪਾਂ ਪਿੱਛੇ ਨੰਨੇ ਨੂੰ ਕੰਨਾ ਬਣਾ ਲਿਆ ਪੜ੍ਹਨਾ, ਪੀ ਤੋਂ ਨਾਣੇ ਨੂੰ ਕੰਨਾ ਪੀਣਾ, ਲਿਖ ਤੋਂ ਲਿਖਣਾ ਨਾਣੇ ਨੂੰ ਕੰਨਾ, ਗਿਣ ਤੋਂ ਨਾਣੇ ਨੰਨੇ ਨੂੰ ਕੰਨਾ ਗਿਣਨਾ, ਆ ਤੋਂ ਨਾਣੇ ਨੂੰ ਕੰਨਾ ਆਉਣਾ। ਹੁਣ ਆਪਣਾ ਕੀ ਸਮਝਿਆ, ਜਿਹੜੇ ਭਾਵਾਰਥਕ ਕਾਰਦੰਤਕ ਕੀ ਹੁੰਦੇ ਆ, ਜਦੋਂ ਆਪਾਂ ਨੰਨੇ ਨੂੰ ਕੰਨਾ ਜਾਂ ਨਾਣੇ ਨੂੰ ਕੰਨਾ ਲਗਾ ਕੇ ਮੂਲ ਜਾਂ ਰਚਿਤ ਧਾਤੂ ਦੇ ਪਿੱਛੇ ਲਗਾ ਦਿੰਦੇ ਹਾਂ, ਇੱਕ ਨਵਾਂ ਸ਼ਬਦ ਬਣਦਾ ਆਪਣੇ ਕੋਲੇ, ਉਹ ਕੀ ਬਣ ਜਾਂਦਾ ਜੀ, ਭਾਵਾਰਥਕ ਕਾਰਦੰਤਕ ਬਣ ਜਾਂਦਾ। ਤਾਂ ਜਿਵੇਂ ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਕਰਵਾਵਾਂ, ਐਗਜ਼ਾਮਪਲ ਹੈਗੀ, ਕਹਿੰਦਾ ਜੀ ਪੜ੍ਹਨਾ ਲਿਖਣਾ ਚੰਗਾ ਕੰਮ ਹੈ। ਹੁਣ ਪੜ੍ਹ ਤੋਂ ਨੰਨੇ ਨੂੰ ਕੰਨਾ ਪੜ੍ਹਨਾ, ਲਿਖ ਤੋਂ ਨਾਣੇ ਨੂੰ ਕੰਨਾ ਲਿਖਣਾ, ਹੁਣ ਪੜ੍ਹਨਾ ਤੇ ਲਿਖਣਾ ਆਪਾਂ ਨੂੰ ਪਤਾ ਲੱਗ ਗਿਆ। ਹੁਣ ਪੜ੍ਹਨਾ ਲਿਖਣਾ ਲੱਗਦੇ ਜਮਾਂ ਨਾਂਵ ਵਰਗੇ ਹੈ, ਪਰ ਇਹ ਪ੍ਰੰਤੂ ਨਾਂਵ ਨਹੀਂ ਹੈਗੇ, ਕਿਉਂਕਿ ਇੱਥੇ ਕੰਮ ਦਾ ਸਮਾਂ ਨਹੀਂ ਦੱਸ ਰਹੇ ਉਹ। ਹੁਣ ਪੜ੍ਹਨਾ ਲਿਖਣਾ ਚੰਗਾ ਕੰਮ ਆ ਭਾਈ, ਕਦੋਂ ਮਰਜ਼ੀ ਪੜ੍ਹ ਲਓ, ਭਾਵੇਂ ਰਾਤ ਨੂੰ ਪੜ੍ਹ ਲਓ, ਦਿਨੇ ਪੜ੍ਹ ਲਓ, ਖਾਂਦੇ ਪੜ੍ਹ ਲਓ, ਸੌਂਦੇ ਪੜ੍ਹ ਲਓ, ਪੜ੍ਹ ਹੀ ਆਓ ਬਸ, ਮਤਲਬ ਪੜ੍ਹਨਾ ਲਿਖਣਾ ਚੰਗਾ ਕੰਮ ਹੈ, ਪਰ ਉੱਥੇ ਇੱਥੇ ਸਮੇਂ ਦਾ ਗਿਆਨ ਨਹੀਂ ਹੋ ਰਿਹਾ, ਤਾਂ ਇਸ ਕਰਕੇ ਕੀ ਬਣ ਗਿਆ ਜੀ, ਇਹ ਕਾਰਦੰਤਕ ਬਣ ਗਿਆ। ਪਰ ਕਿਹੜਾ ਕਾਰਦੰਤਕ ਬਣਿਆ, ਭਾਵਾਰਥਕ, ਕਿਉਂਕਿ ਪਿੱਛੇ ਨੰਨੇ ਨੂੰ ਕੰਨਾ ਤੇ ਨਾਣੇ ਨੂੰ ਕੰਨਾ ਹੈ। ਹੁਣ ਜਿਵੇਂ ਕਹਿੰਦਾ ਜੀ ਉਹ ਪੜ੍ਹਨਾ ਨਹੀਂ ਜਾਣਦਾ, ਹੁਣ ਨੰਨੇ ਨੂੰ ਕੰਨਾ ਆਪਾਂ ਨੂੰ ਪਤਾ ਲੱਗ ਗਿਆ ਕੀ ਬਣ ਗਿਆ ਜੀ, ਇਹ ਭਾਵਾਰਥਕ ਕਾਰਦੰਤਕ ਬਣ ਗਿਆ। ਤਾਂ ਕਲੀਅਰ ਹੈ ਜੀ? ਇਸ ਤੋਂ ਇਲਾਵਾ ਜਿਵੇਂ ਹੁਣ ਮੈਂ ਕਹਿ ਦਊਂਗਾ ਭਾਵਾਰਥਕ ਦੇ ਵਿੱਚ, ਅਗਰ ਆਪਾਂ ਜ਼ਰੂਰੀ ਨਹੀਂ ਹੈਗਾ, ਜਿਵੇਂ ਆਪਾਂ ਕਹਿ ਦਈਏ ਹੁਣ ਖਰਚ ਤੋਂ ਖਰਚਣਾ, ਜਿਵੇਂ ਮੰਨ ਲਓ ਖਰਚ ਸ਼ਬਦ ਹੈ, ਤਾਂ ਇਹ ਤੋਂ ਇੱਕ ਸ਼ਬਦ ਬਣ ਗਿਆ ਜੀ ਖਰਚਣਾ,
ਠੀਕ ਹੈ ਜੀ, ਕੀ ਬਣ ਗਿਆ ਖਰਚਣਾ। ਹੁਣ ਜਿਵੇਂ ਕਹਿ ਦਿੰਦੇ ਆ ਜਿਹੜੇ ਬਹੁਤਾ, ਜਿਵੇਂ ਐਂ ਕਹਿ ਦਈਏ ਬਹੁਤਾ ਖਰਚਣ ਵਾਲਾ ਦੁਖੀ ਹੀ ਰਹਿੰਦਾ ਹੈ, ਠੀਕ ਹੈ ਜੀ, ਬਹੁਤਾ ਖਰਚਣ ਵਾਲਾ ਦੁਖੀ ਹੀ ਰਹਿੰਦਾ ਹੈ। ਹੁਣ ਜਦੋਂ ਮਰਜ਼ੀ ਖਰਚੂਗਾ ਭਾਈ ਉਹ ਦੁਖੀ ਰਹੂਗਾ, ਉੱਥੇ ਸਮੇਂ ਦਾ ਗਿਆਨ ਨਹੀਂ ਹੋ ਰਿਹਾ, ਕਲੀਅਰ। ਨੈਕਸਟ ਚੱਲਦੇ ਹਾਂ ਜੀ ਆਪਾਂ ਭੂਤ ਕਾਰਦੰਤਕ, ਜਿਹਨੂੰ ਪਾਸਟ ਪਾਰਟਿਸਿਪਲ ਕਹਿ ਦਿੰਦੇ ਆ। ਜਦੋਂ ਕਿ ਆਪਾਂ ਮੂਲ ਧਾਤੂ ਜਾਂ ਰਜ ਧਾਤੂ ਦੇ ਪਿੱਛੇ ਕੀ ਲਾ ਦਾਂਗੇ, ਈਆ ਈੜੀ ਨੂੰ ਸਿਆਰੀ ਆੜੇ ਨੂੰ ਕੰਨਾ, ਜਾਂ ਕੱਲਾ ਆੜੇ ਨੂੰ ਕੰਨਾ ਲਗਾ ਦਾਂਗੇ, ਤਾਂ ਜਿਹੜੇ ਨਵੇਂ ਸ਼ਬਦ ਬਣਨਗੇ ਉਹ ਕੀ ਹੋਣਗੇ ਜੀ, ਤੁਹਾਡੇ ਭੂਤ ਕਾਰਦੰਤਕ। ਜਿਵੇਂ ਪਾਲ ਤੋਂ ਪਾਲਿਆ, ਸੋਧ ਤੋਂ ਸੋਧਿਆ, ਗਾ ਤੋਂ ਗਾਇਆ, ਬੰਨ ਤੋਂ ਬੰਨਿਆ, ਠੀਕ ਹੈ ਜੀ, ਬੰਨ ਤੋਂ ਬੰਨਿਆ, ਇਹ ਕੀ ਨੇ ਤੁਹਾਡੇ ਭੂਤ ਆ ਆ ਭੂਤ ਕਾਰਦੰਤਕ। ਜਿਵੇਂ ਆਪਾਂ ਕਹਿ ਦਿੰਦੇ ਹਾਂ ਹੁਣ ਪੜ ਸ਼ਬਦ ਹੈ, ਆਪਾਂ ਪੜ ਸ਼ਬਦ ਪੜਿਆ ਸੀਗਾ, ਹਨਾ, ਪੜ ਸ਼ਬਦ, ਹੁਣ ਪੜ ਤੋਂ ਤੁਸੀਂ ਸੋਚੋ ਕਿ ਕੀ ਬਣ ਸਕਦਾ ਹੈ, ਪੜ ਤੋਂ ਪੜਿਆ, ਠੀਕ ਹੈ ਜੀ, ਪੜਿਆ, ਠੀਕ ਹੈ ਜੀ, ਲਿਖ ਤੋਂ ਲਿਖਿਆ, ਠੀਕ ਹੈ, ਮੰਨ ਲਓ ਮੈਂ ਇੱਥੇ ਲਿਖ ਦਿੰਦਾ ਲਿਖ, ਤਾਂ ਲਿਖ ਤੋਂ ਕੀ ਬਣ ਜੂਗਾ ਜੀ, ਲਿਖਿਆ, ਠੀਕ ਹੈ ਜੀ, ਲਿਖਿਆ। ਤਾਂ ਇਸ ਤਰ੍ਹਾਂ ਆਪਾਂ ਆੜੇ ਨੂੰ ਕੰਨਾ ਜਾਂ ਈੜੀ ਨੂੰ ਸਿਆਰੀ ਆੜੇ ਨੂੰ ਕੰਨਾ ਲਗਾ ਕੇ, ਆ ਦੇਖੋ ਗਾ ਤੋਂ ਕੀ ਆ ਜੀ, ਗਾਇਆ, ਤਾਂ ਇੱਥੇ ਈੜੀ ਨੂੰ ਸਿਆਰੀ ਆੜੇ ਨੂੰ ਕੰਨਾ ਲੱਗਿਆ ਹੋਇਆ, ਠੀਕ ਹੈ। ਤਾਂ ਇਹਦੇ ਕਰਕੇ ਜੀ ਤੁਹਾਡੇ ਭੂਤ ਕਾਰਦੰਤਕ। ਹੁਣ ਭੂਤ ਕਾਰਦੰਤਕ ਦੇ ਵਿੱਚ ਆਪਾਂ ਜਿਵੇਂ ਬਹੁਤ ਸ਼ਬਦ ਹੁੰਦੇ ਆ, ਜਿਵੇਂ ਸੀ ਤੋਂ ਸੀਤਾ ਬਣ ਗਿਆ, ਧੋ ਤੋਂ ਧੋਇਆ ਬਣ ਗਿਆ, ਗਾ ਤੋਂ ਗਾਇਆ, ਠੀਕ ਹੈ ਜੀ, ਇਹ ਸਾਰੇ ਸ਼ਬਦ ਕੀ ਨੇ, ਭੂਤ ਕਾਰਦੰਤਕ ਬਣ ਰਹੇ ਨੇ। ਤੇ ਧਾਤੂ ਤੋਂ ਅੱਗੇ ਕੀ ਬਣ ਰਹੇ ਨੇ, ਭੂਤ ਕਾਰਦੰਤਕ। ਚਲੋ ਇਹ ਕਲੀਅਰ ਹੋ ਗਿਆ ਹੋਊਗਾ ਭੂਤ ਕਾਰਦੰਤਕ, ਠੀਕ ਹੈ ਜੀ। ਜਾਂ ਆਪਾਂ ਇਸ ਤਰ੍ਹਾਂ ਲਗਾ ਦਿੰਦੇ ਹਾਂ, ਅਗਰ ਤੁਸੀਂ ਸ਼ਬਦ ਕੋਈ, ਚਲੋ ਅੱਗੇ ਮੈਂ ਦਿੱਤੀ ਹੋਈ ਐਗਜ਼ਾਮਪਲ, ਜਿਵੇਂ ਕਹਿੰਦਾ ਜੀ ਪੜ੍ਹਿਆ ਲਿਖਿਆ ਦੀ ਬਹੁਤ ਕਦਰ ਹੁੰਦੀ ਹੈ। ਹੁਣ ਇੱਥੇ ਜਿਵੇਂ ਆੜੇ ਨੂੰ ਕੰਨਾ ਆ ਰਿਹਾ, ਪਿੱਛੇ ਆੜੇ ਨੂੰ ਕੰਨਾ ਆ ਰਿਹਾ, ਠੀਕ ਹੈ ਜੀ, ਪੜ੍ਹਿਆ ਲਿਖਿਆ ਦੀ ਬਹੁਤ ਕਦਰ ਹੁੰਦੀ ਹੈ। ਹੁਣ ਬਾਈ ਕਦਰ ਤਾਂ ਹਮੇਸ਼ਾ ਹੀ ਹੁੰਦੀ ਜਦੋਂ ਮਰਜ਼ੀ ਬੰਦਾ ਪੜ੍ਹਿਆ ਲਿਖਿਆ ਹੋਵੇ, ਪਰ ਇੱਥੇ ਕਾਲ ਦਾ ਬੋਧ ਨਹੀਂ ਕਰਵਾ ਰਿਹਾ, ਤਾਂ ਇਹ ਕਾਰਦੰਤਕ ਹੈ। ਪਰ ਕਿਹੜਾ ਕਾਰਦੰਤਕ ਹੈ, ਭੂਤ ਕਾਰਦੰਤਕ। ਮੈਨੂੰ ਪੜ੍ਹਿਆ ਲਿਖਿਆ ਅੱਜ ਵੀ ਯਾਦ ਹੈ, ਤਾਂ ਆੜੇ ਨੂੰ ਕੰਨਾ, ਆੜੇ ਨੂੰ ਕੰਨਾ, ਠੀਕ ਹੈ ਜੀ, ਇਹ ਕੀ ਬਣ ਗਿਆ, ਭੂਤ ਕਾਰਦੰਤਕ ਬਣ ਗਿਆ। ਜਾਂ ਆਪਾਂ ਕਹਿ ਦਿੰਦੇ ਹਾਂ ਕਿ ਉਸਨੂੰ ਪੜ੍ਹਿਆ ਲਿਖਿਆ ਯਾਦ ਨਹੀਂ ਰਹਿੰਦਾ, ਠੀਕ ਹੈ ਜੀ, ਤਾਂ ਉਹ ਵੀ ਕੀ ਬਣ ਗਿਆ, ਥੋੜਾ ਭੂਤ ਕਾਰਦੰਤਕ ਬਣ ਗਿਆ। ਅੱਗੇ ਅਗਰ ਆਪਾਂ ਗੱਲ ਕਰੀਏ ਵਰਤਮਾਨ, ਜਿਹਨੂੰ ਪ੍ਰੈਜੈਂਟ ਪਾਰਟਿਸਿਪਲ ਕਹਿੰਦੇ ਆ, ਤਾਂ ਇਹਦੇ ਵਿੱਚ ਬਸ ਕੁਝ ਨਹੀਂ, ਮੂਲ ਧਾਤੂ ਜਾਂ ਰਚੀ ਧਾਤੂ ਦੇ ਪਿੱਛੇ ਕੀ ਲਗਾ ਦਾਂਗੇ, ਆਪਾਂ ਦੱਦੇ ਨੂੰ ਕੰਨਾ ਲਗਾ ਦਾਂਗੇ। ਜਿਵੇਂ ਪੜਦਾ, ਪੜਦਾ, ਪੜਦ ਤੋਂ ਕੀ ਬਣੂਗਾ ਜੀ, ਪੜਦਾ, ਗਿਣ ਤੋਂ ਗਿਣਦਾ, ਲਿਖ ਤੋਂ ਲਿਖਦਾ, ਜਾ ਤੋਂ ਜਾਂਦਾ, ਰੋ ਤੋਂ ਰੋਂਦਾ, ਠੀਕ ਹੈ ਜੀ, ਰੋ ਤੋਂ ਰੋਂਦਾ। ਤਾਂ ਇਸ ਤਰ੍ਹਾਂ ਇਹ ਵਰਤਮਾਨ ਕਾਰਦੰਤਕ ਹੁੰਦੇ ਆ ਬੇਟਾ। ਪ੍ਰੈਜੈਂਟ, ਜਿਵੇਂ ਆਪਾਂ ਮੰਨ ਲਓ ਖਾਂਦੇ ਬੱਚੇ ਸਿਹਤਮੰਦ ਹੁੰਦੇ ਹਨ, ਖਾਂਦੇ, ਠੀਕ ਹੈ ਜੀ, ਖਾ ਤੋਂ ਖਾਂਦੇ ਬਣਾਤਾ ਆਪਾਂ, ਦੱਦੇ ਦਾ ਹੁਣ ਅਗਲਾ ਰੂਪ ਆ ਗਿਆ ਨਾ, ਦੱਦੇ ਨੂੰ ਕੰਨਾ, ਦਾ ਅੱਗੇ, ਠੀਕ ਹੈ ਜੀ, ਜਿਵੇਂ ਦਿੰਦੇ, ਤਾਂ ਖਾਂਦੇ ਬੱਚੇ ਸਿਹਤਮੰਦ ਹੁੰਦੇ ਹਨ, ਜਦੋਂ ਮਰਜ਼ੀ ਖਾਈ ਜਾਂਦੇ, ਭਾਈ ਇੱਥੇ ਕਾਲ ਦਾ ਬੋਧ ਨਹੀਂ ਕਰਵਾ ਰਿਹਾ। ਰਾਮ ਲਿਖਦਾ ਲਿਖਦਾ ਸੌਂ ਗਿਆ, ਠੀਕ ਹੈ ਜੀ, ਰਾਮ ਲਿਖਦਾ ਲਿਖਦਾ, ਤਾਂ ਦੱਦੇ ਨੂੰ ਕੰਨਾ, ਦੱਦੇ ਨੂੰ ਕੰਨਾ, ਤੇ ਇਹਦਾ ਮਤਲਬ ਕੀ ਹੈ, ਵਰਤਮਾਨ ਕਾਰਦੰਤਕ ਹੈ। ਕਲੀਅਰ ਹੋ ਗਈ। ਲਾਸਟ ਹੁੰਦਾ ਰਾਜੇ ਆਪਣੇ ਕੋਲੇ ਪੂਰਵ ਪੂਰਨ ਕਾਰਦੰਤਕ, ਇਹਨੂੰ ਇਸ ਤਰ੍ਹਾਂ ਵੀ ਲਿਖ ਦਿੰਦੇ ਆ ਪੂਰਵ, ਠੀਕ ਹੈ, ਤੇ ਇਹਨੂੰ ਐਵੇਂ ਲਿਖ ਦਿੰਦੇ ਆ ਪੂਰਵ ਪੂਰਕ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਹੁਣ ਇਹ ਹੁੰਦਾ ਕੰਜਕਟਿਵ ਪਰਫੈਕਟ ਪਾਰਟਿਸਿਪਲ, ਜਦੋਂ ਆਪਾਂ ਮੂਲ ਧਾਤੂ ਰਚਿਤ ਧਾਤੂ ਦੇ ਪਿੱਛੇ ਕੀ ਲਗਾ ਦਿੰਦੇ ਆ, ਸ਼ਬਦ ਕੇ ਲਗਾ ਦਿੰਦੇ ਆ, ਠੀਕ ਹੈ ਜੀ। ਜਿਵੇਂ ਹੁਣ ਮੰਨ ਲਓ ਪੜ ਪੜ ਕੇ, ਗਿਣ ਗਿਣ ਕੇ, ਲਿਖ ਲਿਖ ਕੇ, ਹੱਸ ਹੱਸ ਕੇ, ਨੱਚ ਨੱਚ ਕੇ, ਠੀਕ ਹੈ ਜੀ, ਤਾਂ ਕੇ ਸ਼ਬਦ ਲਗਾ ਦਿੰਦੇ ਆ, ਖੇਡ ਖੇਡ ਕੇ, ਠੀਕ ਹੈ ਜੀ। ਤਾਂ ਹੁਣ ਜਿਵੇਂ ਮੰਨ ਲਓ ਐਗਜ਼ਾਮਪਲ ਆਪਾਂ ਦਿੱਤੀ ਹੋਈ ਆ, ਰਮਨ ਰੋਟੀ ਖਾ ਕੇ ਸੌਂ ਗਿਆ, ਠੀਕ ਹੈ ਜੀ, ਰੋਟੀ, ਹਾਂ, ਰੋਟੀ ਖਾ ਕੇ, ਠੀਕ ਹੈ, ਖਾ ਕੀ ਹੋ ਗਿਆ ਇੱਥੇ, ਆਪਾਂ ਜਿਵੇਂ ਆਪਾਂ ਲੱਗ ਰਿਹਾ ਕਿਰਿਆ, ਪਰ ਕਿਰਿਆ ਨਹੀਂ ਹੈਗੀ, ਕਾਰਦੰਤਕ ਹੈ, ਖਾ ਕੇ ਸੌਂ ਗਿਆ, ਠੀਕ ਹੈ ਜੀ। ਮੈਂ ਸੌਂ ਕੇ ਆਪਣੀ ਨੀਂਦਰ ਪੂਰੀ ਕਰ ਲਈ, ਠੀਕ ਹੈ ਜੀ, ਮੈਂ ਸੌਂ ਕੇ, ਠੀਕ ਹੈ, ਸੌਂ ਕੇ, ਤਾਂ ਇਹ ਕੀ ਬਣ ਗਿਆ ਜੀ, ਤੁਹਾਡਾ ਪੂਰਵ ਪੂਰਨ ਕਾਰਦੰਤਕ, ਇਹਨੂੰ ਆਪਾਂ ਕਵਾਂਗੇ, ਠੀਕ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਇੱਕ ਇੱਕ ਹੋਰ ਲੈਣਾ ਹੋਵੇ, ਆਪਾਂ ਕਹਿ ਦਿੰਦਾਂਗੇ ਰਾਜੂ, ਠੀਕ ਹੈ ਜੀ, ਰਾਜੂ ਆ ਕੇ ਖੇਡੇਗਾ, ਠੀਕ ਹੈ ਜੀ। ਹੁਣ ਜਿਹੜਾ ਸ਼ਬਦ ਹੈਗਾ ਜੀ ਇੱਥੇ ਆ ਕੇ, ਇਹ ਕੀ ਬਣ ਗਿਆ, ਤੁਹਾਡਾ ਪੂਰਵ ਪੂਰਨ ਕਾਰਦੰਤਕ ਬਣ ਗਿਆ। ਤਾਂ ਆਈ ਹੋਪ ਤੁਹਾਨੂੰ ਇਹ ਚੀਜ਼ਾਂ ਕਲੀਅਰ ਹੋ ਗਈਆਂ ਹੋਣਗੀਆਂ। ਬਹੁਤ ਸੌਖੀਆਂ ਜਿਹੀਆਂ ਚੀਜ਼ਾਂ ਸੀ, ਕੋਈ ਜ਼ਿਆਦਾ ਵੱਡੀਆਂ ਨਹੀਂ ਸੀਗੀਆਂ, ਮੈਂ ਰਿਵੀਜ਼ਨ ਵੀ ਕਰਵਾ ਦੂੰਗਾ ਇੱਕ ਵਾਰੀ ਤੁਹਾਨੂੰ ਜਾਂਦਿਆਂ ਦੇ, ਕੁਛ ਵੀ ਨਹੀਂ ਹੈਗਾ ਗਾ ਜੀ। ਪਹਿਲਾਂ ਭਾਵਾਰਥਕ ਕਾਰਦੰਤਕ ਹੈ, ਨਾਣੇ ਨੂੰ ਕੰਨਾ, ਨੰਨੇ ਨੂੰ ਕੰਨਾ ਲਗਾ ਕੇ ਜਿਹੜੇ ਨਵੇਂ ਸ਼ਬਦ ਬਣਦੇ ਆ, ਠੀਕ ਹੈ ਜੀ। ਜਿਵੇਂ ਆਪਾਂ ਐਗਜ਼ਾਮਪਲ ਕੀਤੀ ਹੈ, ਪੜ੍ਹਨਾ ਲਿਖਣਾ ਚੰਗਾ ਕੰਮ ਹੈ, ਉਹ ਪੜ੍ਹਨਾ ਨਹੀਂ ਜਾਣਦਾ, ਇੱਥੇ ਕਾਲ ਦਾ ਗਿਆਨ ਨਹੀਂ ਹੋ ਰਿਹਾ, ਸਿਰਫ ਕਾਰਦੰਤਕ ਹੈ, ਪਰ ਕਿਹੜਾ ਭਾਵਾਰਥਕ ਹੈ। ਭੂਤ ਦੇ ਵਿੱਚ ਈਆ ਜਾਂ ਆੜੇ ਨੂੰ ਕੰਨਾ, ਪਾਲ ਤੋਂ ਪਾਲਿਆ, ਸੋਧ ਤੋਂ ਸੋਧਿਆ, ਪੜ੍ਹ ਤੋਂ ਪੜ੍ਹਿਆ, ਤਾਂ ਇੱਥੇ ਆਪਾਂ ਦੇਖੋ ਜਿਵੇਂ ਲਿਖਿਆ ਪੜ੍ਹਿਆ ਲਿਖਿਆ ਦੀ ਬਹੁਤ ਕਦਰ ਹੁੰਦੀ ਹੈ, ਪਿੱਛੇ ਆੜੇ ਨੂੰ ਕੰਨਾ ਆ ਰਿਹਾ, ਭੂਤ ਕਾਰਦੰਤਕ ਬਣ ਗਿਆ। ਵਰਤਮਾਨ ਦੇ ਪਿੱਛੇ ਦਾ, ਪੜ ਤੋਂ ਪੜਦਾ, ਗਿਣ ਤੋਂ ਗਿਣਦਾ, ਜਿਵੇਂ ਖਾਂਦੇ ਬੱਚੇ ਸਿਹਤਮੰਦ ਹੁੰਦੇ ਨੇ, ਖਾ ਦੇ ਪਿੱਛੇ ਕੀ ਬਣ ਗਿਆ, ਦੇ, ਠੀਕ ਹੈ ਜੀ, ਲਿਖ ਦੇ ਪਿੱਛੇ ਦਾ। ਤਾਂ ਪੂਰਵ ਪੂਰਨ ਕਾਰਦੰਤਕ ਦੇ ਵਿੱਚ ਕੇ ਲਗਾਉਣੇ, ਜਿਵੇਂ ਪੜ ਪੜ ਕੇ, ਗਿਣ ਗਿਣ ਕੇ, ਰਮਨ ਰੋਟੀ ਖਾ ਕੇ ਸੋ ਗਿਆ, ਮੈਂ ਸੋ ਕੇ ਆਪਣੀ ਨੀਂਦਰ ਪੂਰੀ ਕਰ ਲਈ। ਜਿਵੇਂ ਇੱਕ ਕੁਸ਼ਚਨ ਆ ਸਕਦਾ ਕਾਰਦੰਤਕ ਦੀਆਂ ਕਿੰਨੀਆਂ ਕਿਸਮਾਂ ਨੇ, ਤਾਂ ਮੈਂ ਤੁਹਾਨੂੰ ਉਹਨੇ ਪੜਾ ਕੇ ਹਟਿਆ, ਚਾਰ ਕਿਸਮਾਂ ਨੇ, ਕਿਹੜੀਆਂ, ਭਾਵਾਰਥਕ, ਭੂਤ, ਵਰਤਮਾਨ ਤੇ ਪੂਰਨ ਪੂਰਵਕ ਕਾਰਦੰਤਕ। ਤਾਂ ਚਾਰ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਬੇਟੇ। ਆਈ ਹੋਪ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਛੋਟਾ ਜਿਹਾ ਟੌਪਿਕ ਸੀਗਾ, ਬਹੁਤ ਵਧੀਆ ਟੌਪਿਕ ਸੀਗਾ, ਤੁਹਾਨੂੰ ਐਗਜ਼ਾਮ 'ਚ ਕੰਮ ਆਊਗਾ। ਤਾਂ ਸ਼ੁਕਰੀਆ, ਗਲਾ ਸਾਥ ਨਹੀਂ ਦੇ ਰਿਹਾ ਸੀ, ਪਰ ਚਲੋ ਪਰਮਾਤਮਾ ਦੀ ਕਿਰਪਾ ਨਾਲ ਅੱਜ ਆਪਾਂ ਪੰਜਾਬੀ ਦਾ